ਅਸੀਂ ਯਸੂ ਦੇ ਬੰਦੇ ਹਾਂ ਆਜ਼ਾਦ ਪਰਿੰਦੇ ਹਾਂ ਨਫ਼ਰਤ ਦੇ ਬਦਲੇ ਬਸ ਪਿਆਰ ਹੀ ਦਿੰਦੇ ਹਾਂ ਅਸੀਂ ਯਸੂ ਦੇ ਬੰਦੇ ਹਾਂ ਆਜ਼ਾਦ ਪਰਿੰਦੇ ਹਾਂ ਨਫ਼ਰਤ ਦੇ ਬਦਲੇ ਬਸ ਪਿਆਰ ਹੀ ਦਿੰਦੇ ਹਾਂ ਯਸੂ ਦੇ ਉਸੇ ਨੂੰ ਮੰਨਦੇ ਉਹ ਸਰਗਾ ਦੇ ਵਿੱਚ ਬਣਦਾ ਜੋ ਧਰਤੀ ਦੇ ਬਣਦੇ ਤਾਲਿਬ ਹਾਂ ਯਸੂ ਦੇ ਉਸੇ ਨੂੰ ਮੰਨਦੇ ਉਹ ਸਰਗਾ ਦੇ ਵਿੱਚ ਉਹ ਧਰਤੀ ਦੇ ਬਣਦੇ ਹਾਂ ਇੱਜ਼ਤ ਮਹਿਮਾ ਸਾਰੀ ਅਸੀਂ ਯਸੂ ਨੂੰ ਦਿੰਦੇ ਹਾਂ ਅਸੀਂ ਯਸੂ ਦੇ ਬੰਦੇ ਹਾਂ ਪਰਿੰਦੇ ਹਾਂ ਨਫ਼ਰਤ ਦੇ ਬਦਲੇ ਬਸ ਪਿਆਰ ਹੀ ਦਿੰਦੇ ਹਾਂ ਅਸੀਂ ਯਸੂ ਦੇ ਬੰਦੇ ਹਾਂ ਆਜ਼ਾਦ ਪਰਿੰਦੇ ਹਾਂ ਨਫ਼ਰਤ ਦੇ ਬਦਲੇ ਬਸ ਪਿਆਰ ਹੀ ਦਿੰਦੇ ਹਾਂ ਮਨ ਦੇ ਨਾਲ ਸਰੀਤ ਕਦੇ ਦੁਨੀਆਂ ਦੇ ਜਾਂਦਾ ਪਾਤਾ ਵੀ ਯਸੂ ਦੇ ਹੁੰਦਿਆਂ ਕਰੀਏ ਨਾ ਚਿੰਤਾ ਕਦੇ ਹਾਲਾਤਾਂ ਦੀ ਸਰੀਤ ਕਰੇ ਦੁਨੀਆਂ ਵੀ ਜਾਂਦਾ ਪਾਤਾ ਦੀ ਯਸੂ ਦੇ ਹੁੰਦਿਆਂ ਡਰੀਏ ਨਾ ਚਿੰਤਾ ਕਦੇ ਹਾਲਾਤਾਂ ਦੀ ਚੜਕੇ ਕਦੀ ਨਾ ਉਤਰੇ ਚੜਕੇ ਕਦੀ ਨਾ ਉਤਰੇ ਚੜਕੇ ਕਦੀ ਨਾ ਉਤਰੇ ਐਸੇ ਰੰਗ ਚ ਰੰਗੇ ਜਿਸ ਤਰ੍ਹਾਂ ਆਪਾਂ ਹਰ ਸਾਲ ਕੱਢਦੇ ਹਾਂ ਸ਼ੋਭਾ ਯਾਤਰਾ ਔਰ ਸ਼ੋਭਾ ਯਾਤਰਾ ਦਾ ਕੱਢਣ ਦਾ ਇੱਕੋ ਹੀ ਮਕਸਦ ਹੈ ਹਰ ਸਾਲ ਦੇ ਵਾਂਗ ਕਿ ਪ੍ਰਭੂ ਯਿਸੂ ਮਸੀਹ ਬਾਰੇ ਦੱਸਣਾ ਕਿ ਪ੍ਰਭੂ ਯਿਸੂ ਮਸੀਹ ਧਰਮ ਅਤੇ ਜਾਤ ਨੂੰ ਬਦਲਣ ਨਹੀਂ ਆਏ ਉਹ ਜੀਵਨ ਨੂੰ ਬਦਲਣ ਆਏ ਮੇਰਾ ਜੀਵਨ ਬਦਲਿਆ ਨਸ਼ਿਆਂ ਤੋਂ ਮੈਂ ਆਜ਼ਾਦ ਹੋਇਆ ਇਸੇ ਜਲੰਧਰ 'ਚ ਜੰਮਿਆ ਇਸੇ ਜਲੰਧਰ 'ਚ ਪੜ੍ਹਿਆ ਇਸੇ ਜਲੰਧਰ ਦੇ ਵਿੱਚ ਆਪਣੀ ਪੜ੍ਹਾਈ ਪੂਰੀ ਕੀਤੀ ਆ ਔਰ ਪ੍ਰਭੂ ਯਿਸੂ ਮਸੀਹ ਨੇ ਬਾਈਬਲ 'ਚ ਲਿਖਿਆ ਕਿ ਜਾ ਕੇ ਤੁਸੀਂ ਗੁੱਡ ਨਿਊਜ਼ ਦੇਣੀ ਆ ਕੀ ਆ ਗੁੱਡ ਨਿਊਜ਼ ਧਰਮ ਬਦਲਣਾ ਗੁੱਡ ਨਿਊਜ਼ ਨਹੀਂ ਹੈ ਗੁੱਡ ਨਿਊਜ਼ ਇਹ ਆ ਕਿ ਤੁਹਾਡੇ ਪਾਪ ਮਾਫ਼ ਹੋ ਜਾਣਗੇ ਜੇ ਅਸੀਂ ਕਰੂਸ 'ਤੇ ਵਿਸ਼ਵਾਸ ਕਰਾਂਗੇ ਤੁਹਾਡੀਆਂ ਸ਼ਰਮਿੰਦਗੀਆਂ ਖਤਮ ਹੋਣਗੀਆਂ ਆਪਾਂ ਕਾਲਜਾਂ ਦੇ ਬਾਹਰ ਸਕੂਲਾਂ ਦੇ ਬਾਹਰ ਕ੍ਰੋਸ ਦੇਖਦੇ ਹਾਂ ਹੈ ਨਾ ਉਹ ਕੀ ਹੈ ਕ੍ਰੋਸ ਉਹ ਕੋਈ ਕ੍ਰਿਸਚਨ ਧਰਮ ਦੀ ਨਿਸ਼ਾਨੀ ਨਹੀਂ ਹੈ ਬਾਈਬਲ 'ਚ ਲਿਖਿਆ ਕ੍ਰੋਸ ਸ਼ਰਮਿੰਦਗੀ ਦੀ ਨਿਸ਼ਾਨੀ ਸੀਗੀ ਅਤੇ ਡਾਕੂਆਂ ਨੂੰ ਅਪਰਾਧੀਆਂ ਨੂੰ ਰੇਪਿਸ ਨੂੰ ਦਿੰਦੇ ਸੀ ਕ੍ਰੋਸ ਦੀ ਮੌਤ ਅਤੇ ਬਾਈਬਲ 'ਚ ਲਿਖਿਆ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਸੂਲੀ 'ਤੇ ਚਾੜਿਆ ਗਿਆ ਅਤੇ ਰਾਜੇ ਨੇ ਪੁੱਛਿਆ ਕਿ ਜੇ ਪ੍ਰਭੂ ਜੇ ਯਿਸੂ ਮਸੀਹ ਤੂੰ ਇਨਕਾਰ ਕਰ ਦੇਵੇਂ ਸਿਰਫ ਮੂੰਹ ਤੋਂ ਕਹਿ ਦੇਵੇਂ ਕਿ ਆਰੋਪ ਝੂਠੇ ਨੇ ਕਿਉਂਕਿ ਨਾ ਇਹਨਾਂ ਕੋਲ ਸਬੂਤ ਨੇ ਨਾ ਇਹਨਾਂ ਕੋਲ ਕੋਈ ਤੱਥ ਨੇ ਸਿਰਫ ਤੇਰੇ ਨਾਲ ਜੈਲਸੀ ਅਤੇ ਤੈਨੂੰ ਇਹ ਕਰੂਸ 'ਤੇ ਚੜ੍ਹਾਉਣ ਦੀ ਮੰਗ ਕਰਦੇ ਨੇ ਅਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਮੈਂ ਆਪਣੀ ਮਰਜ਼ੀ ਦੇ ਨਾਲ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸੌਂਪਦਾ ਔਰ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਵਾਪਸ ਲਵਾਂਗਾ ਔਰ ਤੀਜੇ ਦਿਨ ਬਾਈਬਲ 'ਚ ਲਿਖਿਆ ਪ੍ਰਭੂ ਯਿਸੂ ਮਸੀਹ ਮੁਰਦਿਆਂ ਤੋਂ ਜੀ ਉੱਠੇ ਔਰ ਇਹੀ ਮੈਸੇਜ ਹੈ ਕਿ ਉਹ ਜੀ ਉੱਠੇ ਸਾਡੀਆਂ ਬਿਮਾਰੀਆਂ ਨੂੰ ਉਹਨੇ ਕਰੂਸ 'ਤੇ ਚੁੱਕਿਆ ਅੱਜ ਜਿਹੜਾ ਬੰਦਾ ਹਿੰਦੂ ਹੋਏ ਕ੍ਰਿਸਚਨ ਹੋਏ ਸਿੱਖ ਹੋਏ ਕ੍ਰਿਸਚਨ ਧਰਮ ਦਾ ਹੋਏ ਕਿਸੇ ਵੀ ਧਰਮ ਦਾ ਹੋਏ ਜਿਹੜਾ ਇਹ ਬਿਲੀਵ ਕਰੂਗਾ ਕਿ ਪ੍ਰਭੂ ਯਿਸੂ ਮਸੀਹ ਨੇ ਮੇਰੀ ਸ਼ਰਮਿੰਦਗੀ ਲਈ ਕ੍ਰੋਸ ਚੁੱਕਿਆ ਉਹਦੀ ਸ਼ਰਮਿੰਦਗੀ ਖਤਮ ਹੋਊਗੀ ਉਹ ਕਿਸੇ ਵੀ ਤਰ੍ਹਾਂ ਦੀ ਕਿਉਂ ਨਾ ਹੋਵੇ ਆਪਾਂ ਕਹਿੰਦੇ ਗਰੀਬ ਹੀ ਸ਼ਰਮਿੰਦਾ ਨੇ ਇੱਦਾਂ ਨਹੀਂ ਹੈਗਾ ਅਮੀਰ ਤੋਂ ਅਮੀਰ ਲੋਕ ਵੀ ਸ਼ਰਮਿੰਦਾ ਨੇ ਇੰਨੀ ਅਮੀਰੀ ਹੈ ਡਿਪਰੈਸ਼ਨ 'ਚ ਨੇ ਇੰਨੀ ਅਮੀਰੀ ਹੈ ਬੇਟਾ ਬੇਟੀ ਵਾਸਤੇ ਹੈ ਨਹੀਂ ਗੇ ਹੈ ਨਾ ਅਤੇ ਹਰ ਬੰਦੇ ਦੀ ਲਾਈਫ 'ਚ ਸ਼ੈਤਾਨ ਨੇ ਸ਼ਰਮਿੰਦਗੀ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਔਰ ਪ੍ਰਭੂ ਯਿਸੂ ਮਸੀਹ ਨੇ ਇੱਕੋ ਗੱਲ ਕਹੀ ਹੈ ਕਿ ਜਿਹੜਾ ਉਸ ਕਰੂਸ ਦੇ ਉੱਤੇ ਵਿਸ਼ਵਾਸ ਕਰੂਗਾ ਕਿ ਮੈਂ ਉਹਦੇ ਲਈ ਚੁੱਕਿਆ ਉਹ ਆਪਣੀ ਸ਼ਰਮਿੰਦਗੀ ਤੋਂ ਆਜ਼ਾਦ ਹੋਊਗਾ ਮੈਂ ਸ਼ਰਮਿੰਦਗੀ ਤੋਂ ਆਜ਼ਾਦ ਹੋਇਆ ਇੱਕ ਜਿਹੜਾ ਹੁਣ ਪੰਜਾਬ ਹੈ ਜਿਹੜਾ ਨਸ਼ਾ ਯੂਥ ਨਸ਼ੇ 'ਚ ਭਰਿਆ ਹੋਇਆ ਅਤੇ ਯੂਥ ਨੂੰ ਕਰਨਾ ਕੀ ਚਾਹੀਦਾ ਸਪੋਰਟ ਕਰਨੀ ਚਾਹੀਦੀ ਆਪਣੀ ਫੈਮਿਲੀ ਦੀ ਮਾਂ ਪਿਓ ਨੂੰ ਪਾਲਣਾ ਚਾਹੀਦਾ ਹੈ ਨਾ ਲੇਕਿਨ ਹੋ ਕੀ ਰਿਹਾ ਕਿ ਮਾਂ ਪਿਓ ਯੂਥ ਨੂੰ ਸੰਭਾਲ ਰਿਹਾ ਉਹ ਨਸ਼ੇ ਦੇ ਸੈਂਟਰ 'ਚ ਲੈ ਕੇ ਜਾ ਰਿਹਾ ਕੀ ਇਹ ਸ਼ਰਮਿੰਦਗੀ ਨਹੀਂ ਅਤੇ ਕੀ ਆਪਾਂ ਹੁਣ ਇਹ ਦੇਖੀਏ ਕਿ ਆਪਾਂ ਯਿਸੂ ਮਸੀਹ ਦੇ ਸਾਡਾ ਧਰਮ ਬਦਲ ਜੂਗਾ ਜਾਂ ਆਪਾਂ ਕੋਈ ਫਾਲਤੂ ਗੱਲਾਂ ਕਰੀਏ ਜਿਹੜੀਆਂ ਜਿਹਨਾਂ ਦਾ ਕੋਈ ਪਰੂਫ ਨਹੀਂ ਗਾ ਕਿ ਆਪਾਂ ਆਪਣੀ ਸ਼ਰਮਿੰਦਗੀ ਨੂੰ ਦੂਰ ਕਰੀਏ ਜਿਹੜਾ ਰੱਬ ਨੇ ਸਾ ਹੈ ਨਾ ਕਈ ਵਾਰ ਅਸੀਂ ਰੋਂਦੇ ਰਹਿੰਦੇ ਹਾਂ ਅਤੇ ਆਪਾਂ ਇਹ ਨਹੀਂ ਦੇਖਦੇ ਕਿ ਰੱਬ ਨੇ ਉਹਦਾ ਉਪਰਾਲਾ ਕਰ ਦਿੱਤਾ ਰੱਬ ਨੇ ਉਹਦਾ ਕੰਮ ਕਰ ਦਿੱਤਾ ਉਹ ਕਹਿੰਦਾ ਕਿ ਸਿਰਫ ਵਿਸ਼ਵਾਸ ਕਰ ਉਹਨੇ ਇਹ ਨਹੀਂ ਕਿਹਾ ਤੂੰ ਆਪਣਾ ਨਾਂ ਪੀਟਰ ਰੱਖ ਲਾ ਮੇਰਾ ਨਾਮ ਅੰਕੁਰ ਸੀਗਾ ਮੇਰਾ ਨਾਮ ਅੱਜ ਵੀ ਅੰਕੁਰ ਹੈ ਕਾਸਟ ਨਰੂਲਾ ਸੀ ਅੱਜ ਵੀ ਨਰੂਲਾ ਨਾ
तो प्रभु ने यह नहीं कहा अपने नाम बदल, उन्हें कहा मेरे क्रूस से विश्वास करेगा, मेरे ते बिलीव करेगा, मैं तेरी शर्मिंदगी दूर करांगा, मेरी दूर हुई है, मेरे नशे मेरिया बीमारियां दूर हुई हैं, तो परमेश्वर तुहाड़ियां भी करेगा। यही मैसेज देन दे लई अज असी 10 to 15 lakh लोगों को इनविटेशन देवांगे अपने क्रिसमस का और 31 का, और लोगों को दसांगे कि प्रभु यीशु मसीह के घर आओ, तुहानू बन के कोई खीर नहीं खवान लगा, आके आपे ही देखो, आपे ही आओ, 4-5 हफ्ते आओ देखो, जो झूठ लगे चल जाओ। उत्थे कहिंदा किसी ने पुछना लखां बंदा बैठा, पता ही नहीं तुसी कौन हो, कित्थों आए हो ना, जब तक तुसी आप नहीं दसूंगे कि असीं इत्थों आए, साडे लई प्रार्थना करो, आके वेखो, बैठो, समझो, चंगा लगे तो देखो परमेश्वर की करता है जिंदगी करता। फिर नशे की गल की है, नशा जो फसल भी नशे को खत्म किया जा रहा है, तो वालों भी यूथ को की मैसेज देना चाहिए? देखो सरकार ये वो ह्यूमन एफर्ट्स है ना, ह्यूमन एफर्ट्स आप भी करते हैं, आप भी मान लो किसी काउंसलिंग दिने, वो ह्यूमन एफर्ट्स नाल जिहड़ियां शैतानी चीज़ा कंप्लीटली खत्म नहीं हो सकदियां, जे होनियां हुंदियां तां कादियां ही हो जांदियां है ना। हुण जिहड़े देशां दे विच मौत की सज़ा तुसीं नशा लैके जाओगे उन्हां च वी की जांदा देखो, है ना, इहदा मतलब ह्यूमन एफर्ट जिहड़ा वो नहीं कर सकता सारा कुछ, सानूं रब की लोड़ आ सानूं, तो परमेश्वर के वल जो तुसीं मुड़ांगे अपने आप परमेश्वर दया करेगा, है ना, अपने आप रब दया करेगा, जो प्रार्थना करांगे, चर्च जाके प्रेयर करांगे, प्रभु की गल नूं समझांगे, तो अपने आप परमेश्वर का आत्मा नशियां तो आज़ाद करेगा लोगों। क्रिसमस के संबंध में अज तुहाडे वल्लों पूरे शहर दी कड़ी परिक्रमा कीती जा रही है, लोगों को की मैसेज देना चाहते हो अज? सेम मैसेज देना चाहते हैं, गुड न्यूज़ आए, ये धर्म बदलन की गुड न्यूज़ नहीं है, जीवन बदलन की गुड न्यूज़ आ, आप साडा इनविटेशन अक्सैप्ट करो, आओ, है ना, वचन नू सुनो, लंगर नू खाओ, जाओ तो देखो, फिर अपने व्यू दसो की सीगा उत्थे, तुसी भी आओ, सारे जने वेलकम तुहाडा सारेयां। देखो जी मैं भी क्रिश्चन धर्म के खिलाफ बोलता सी ना, मैं भी उन्होंने गालां कढ़दे, कहिंदे पास्टर मेरे घर आए तो कुट्टूंगा इन्हां नूं मैं, ते जे मेरे ते कार्रवाई हो जाती मैं पास्टर नहीं सी बनना, है ना, तो मैं भी इस टाइम कदे नुकरे लगा होना सी, गुस्सा करदे होना सी कि मेरे ते कार्रवाई होई, तो मैं एक दुश्मन बन जाना सी, ते परमेश्वर ने कहा दुश्मनों नूं प्यार कर, कादे लई कि असीं भी उही सीगे, सानू सच्चाई पता लगी, अज असी परमेश्वर का काम कर रहे हैं जी। अज भी जिहड़े धर्म बदले जाते हैं, कई समाज जिहड़ा वह धर्म को तोड़न की कोशिश करता है, वा तुहाडे वालों एक मैसेज दिता जाता, हाँ भी हर धर्म जिहड़ा एक मंच होंदा वा कट्टे, भावें मसीह भाईचारा। देखो धर्म की है, धार्मिक धर्म की है, परमेश्वर के वचन से चलना धर्म है, परमेश्वर के वचन नूं मनना धर्म है, पवित्रता च रहना धर्म है। हुण मैं कपड़े चिट्टे पाला, काले पाला, उपरों बदलना, मैं आ नहीं खाना, वो नहीं पीना, अंदरों मैं जैलसी करा, अंदरों व्यभिचार करा, पैसे दे घपले करा, वो धर्म नहीं। धर्म पवित्रता ही सिखाता, रब जी दे कोल आवांगे प्रभु दे, वो पवित्रता ही सिखाएगा, वो प्रेम करना सिखाएगा, जे पवित्रता ही ते प्रेम नहीं हैगा वो असली धर्म नहीं गा, है ना। थैंक यू, ओके जी।